I was beaten up a number of times, severely, to the point that I had broken ribs. I had, black eyes. I had, many bruises all over my body. ਰਿਸਰਚ ਵਿੱਚ ਇਹ ਸਾਬਿਤ ਹੋ ਚੁੱਕਾ ਹੈ ਕਿ ਉਹ ਮਰਦ ਜਾਂ ਔਰਤਾਂ ਜਿਨ੍ਹਾਂ ਨੂੰ ਕਿਸੇ ਕਿਸਮ ਦੀ ਡਿਸੇਬਿਲਿਟੀ ਹੈ ਉਹਨਾਂ ਦੇ ਸਰੀਰਕ ਮਾਨਸਿਕ ਜਾਂ ਸੈਕਸ਼ੂਅਲ ਹਿੰਸਾ ਹੋਣ ਦੇ ਆਸਾਰ ਵੱਧ ਜਾਂਦੇ ਨੇ ਤੇ ਇਹਨਾਂ ਵਿੱਚੋਂ ਬਹੁਤੇ ਕੇਸ ਤਾਂ ਰਿਪੋਰਟ ਹੀ ਨਹੀਂ ਕੀਤੇ ਜਾਂਦੇ। ਸਟੈਟਸ ਕੈਨੇਡਾ ਅਨੁਸਾਰ ਹਿੰਸਾ ਦੀਆਂ ਪੀੜਿਤ ਕੁੱਲ ਔਰਤਾਂ ਵਿੱਚੋਂ ਅੱਧੀਆਂ ਨੂੰ ਡਿਸੇਬਿਲਿਟੀ ਹੈ। ਬਿਹਾਈਂਡ ਕਲੋਜ਼ਡ ਡੋਰਸ ਬੰਦ ਦਰਵਾਜ਼ਿਆਂ ਅੰਦਰ ਪਨਪਦੀ ਘਰੇਲੂ ਹਿੰਸਾ ਦੀ ਮਹਾਮਾਰੀ। ਇਸ ਲੜੀ ਅੰਦਰ ਅੱਜ ਮਿਲਾਂਗੇ ਰੋਜ਼ੀ ਨੂੰ ਜਿਸਨੇ ਡਿਸੇਬਿਲਿਟੀ ਨਾਲ ਜੂਝਦਿਆਂ ਕਈ ਤਰ੍ਹਾਂ ਦੀ ਹਿੰਸਾ ਦਾ ਸਾਹਮਣਾ ਕੀਤਾ। ਅਸੀਂ ਤੁਹਾਨੂੰ ਦੱਸਦੇ ਜਾਈਏ ਕਿ ਇਸ ਕਹਾਣੀ ਦੇ ਕੁਝ ਵੇਰਵੇ ਤੁਹਾਨੂੰ ਪਰੇਸ਼ਾਨ ਕਰ ਸਕਦੇ ਨੇ। I never knew what battered wife syndrome was back then, but now looking back, I know I had it. I didn't believe that I could do things on my own. I didn't believe that with my chronic health condition that I would be able to take care of my children. I just did not have the confidence. I was just finally pushed into a corner where I knew it was dangerous for myself and my children. And that's when I did call the police. ਰੋਜ਼ੀ ਦੀ ਕਹਾਣੀ ਕਈ ਸਾਲ ਪੁਰਾਣੀ ਹੈ। ਹੁਣ ਉਹ ਹਿੰਸਕ ਹਾਲਾਤਾਂ ਵਿੱਚੋਂ ਬਾਹਰ ਆ ਚੁੱਕੀ ਹੈ। ਪੁਲਿਸ ਕਾਲ ਕਰਨ ਅਤੇ ਉਸਦੇ ਪਤੀ ਤੇ ਚਾਰਜ ਲੱਗਣ ਤੋਂ ਬਾਅਦ ਕਈ ਸਾਲ ਲੰਬੀਆਂ ਅਤੇ ਗੁੰਝਲਦਾਰ ਅਦਾਲਤੀ ਕਾਰਵਾਈਆਂ ਵਿੱਚ ਰੋਜ਼ੀ ਨੇ ਆਪਣੇ ਆਪ ਨੂੰ ਇਕੱਲਾ ਅਤੇ ਬੇਬਸ ਪਾਇਆ। ਜ਼ਿਕਰਯੋਗ ਹੈ ਕਿ ਤੁਹਾਡੇ ਨਾਲ ਇਹ ਕਹਾਣੀ ਸਾਂਝੀ ਕਰਨ ਲਈ ਅਸੀਂ ਪੀੜਿਤ ਦੀ ਅਸਲੀ ਪਹਿਚਾਣ ਛੁਪਾਈ ਹੈ। His defense lawyer pulls out this old medical book and he said, "This is what you have, right?" And I asked him, what was underneath it? What did it say? And it said, the particular disease that I had. So he started from that point trying to convincing the judge that this was sort of my imagination. ਰੋਜ਼ੀ ਅਨੁਸਾਰ ਉਹ ਆਪਣੀਆਂ ਚੋਟਾਂ, ਜ਼ਖਮਾਂ ਅਤੇ ਖਰੋਂਚਾਂ ਦੇ ਕਾਰਨ ਸਾਬਿਤ ਕਰਦੀ ਰਹੀ। He then brought up the fact that, okay, the police reported that they had seen pictures of me with black eyes. And then his defense lawyer said, well, you've been on steroids. Don't you get don't you bruise easier when you're on steroids like prednisone and cortisone? I said, yeah, but you don't get black eyes. You don't, so he tried to twist everything. He manipulated everything to make it seem like all of these problems were part of my disability, were part of my illness. ਐਕਸੈਸਿਬਿਲਿਟੀ ਫॉर ਆਲ ਸੰਸਥਾ ਦੀ ਸੰਸਥਾਪਕ ਵਜੋਂ ਡਿਸੇਬਿਲਿਟੀ ਨਾਲ ਰਹਿੰਦੇ ਲੋਕਾਂ ਦੀ ਲੰਬੇ ਸਮੇਂ ਤੋਂ ਰਹਿਨੁਮਾਈ ਕਰਦੇ ਮੀਨੂ ਸਿਕੰਦ ਅਨੁਸਾਰ ਡਿਸੇਬਲਡ ਔਰਤਾਂ ਦੂਸਰਿਆਂ ਤੇ ਆਪਣੀ ਸਾਂਭ ਸੰਭਾਲ ਲਈ ਨਿਰਭਰ ਹੁੰਦੀਆਂ ਨੇ। ਇਸ ਕਰਕੇ ਉਹਨਾਂ ਤੇ ਕਿਸੇ ਵੀ ਕਿਸਮ ਦਾ ਜਬਰ ਜਾਂ ਜ਼ਿਆਦਤੀ ਹੋਣ ਦੇ ਆਸਾਰ ਹੋਰ ਵੀ ਵੱਧ ਜਾਂਦੇ ਨੇ। ਸਿਕੰਦ ਅਨੁਸਾਰ ਇਸ ਕਮਿਊਨਿਟੀ ਵਾਲੇ ਲੋਕਾਂ ਤੇ ਹੋਣ ਵਾਲੇ ਜ਼ੁਲਮ ਦੇ ਪੂਰੇ ਸਪਸ਼ਟ ਅੰਕੜੇ ਸਿਸਟਮ ਵਿੱਚ ਮੌਜੂਦ ਨਹੀਂ ਹਨ। ਵਿਦਿਨ ਵੂਮਨਸ ਮੂਵਮੈਂਟ ਜਿਹੜੇ ਡਿਸੇਬਲ ਔਰਤਾਂ ਦੇ ਨੰਬਰ ਹੈ ਉਹ ਸਾਨੂੰ ਨਹੀਂ ਲੱਭਦੇ। ਪਰ ਜੇ ਤੁਸੀਂ ਟੈਕਨੀਕਲੀ ਦੇਖੋ ਕਿ 67% ਆਫ ਦਾ ਕੈਨੇਡੀਅਨ ਵੂਮਨ ਐਕਸਪੀਰੀਅੰਸ ਸਮ ਕਾਈਂਡ ਆਫ ਵਾਇਲੈਂਸ ਤੇ ਉਹ ਹੁਣ ਅਸੀਂ ਜਾਣਦੇ ਹਾਂ ਕਿ 20% ਵਿਦ ਪੀਪਲ ਵਿਦ ਡਿਸੇਬਿਲਿਟੀਜ਼ ਆ। ਤੁਸੀਂ ਹਾਫ ਵੀ ਲਗਾਓ ਤੇ 10%। ਸੋ ਉਸ ਹਿਸਾਬ ਨਾਲ ਕਾਫੀ ਜ਼ਿਆਦਾ ਨੰਬਰ ਹੈ। ਮੀਨੂ ਅਨੁਸਾਰ ਡਿਸੇਬਿਲਿਟੀ ਦੇ ਆਧਾਰ ਤੇ ਹੋਣ ਵਾਲੇ ਜਬਰ ਦੀ ਪਰਿਭਾਸ਼ਾ ਸਮਝਣਾ ਜ਼ਰੂਰੀ ਹੈ। ਪਰ ਵਾਇਲੈਂਸ ਸਿਰਫ ਇਹ ਨਹੀਂ ਹੁੰਦੀ ਕਿ ਕਿਸੇ ਨੇ ਤੁਹਾਡੇ ਤੇ ਹੱਥ ਚੁੱਕਿਆ। ਵਾਇਲੈਂਸ ਇਹ ਵੀ ਹੈ ਕਿ ਜੇ ਤੁਹਾਨੂੰ ਤੁਹਾਡੀ ਡਿਸੇਬਿਲਿਟੀ ਕਰਕੇ ਫੈਮਿਲੀ ਨੂੰ ਸ਼ਰਮਿੰਦਗੀ ਹੈ, ਤੁਹਾਨੂੰ ਕਿਸੇ ਬਾਹਰ ਨੂੰ ਨਾ ਮਿਲਣ ਦੇਣ। ਜੇ ਤੁਸੀਂ ਮਿਲੋ ਤੇ ਤੁਹਾਨੂੰ ਗੁੱਸੇ ਹੋਣ, ਤੁਹਾਨੂੰ ਮੈਂਟਲ ਟੌਰਚਰ ਕਰਨ, ਜਾਂ ਤੁਹਾਡਾ ਜਿਹੜਾ ਡਿਸੇਬਿਲਿਟੀ ਪੈਨਸ਼ਨ ਦਾ ਚੈੱਕ ਆਉਂਦਾ ਹੈ ਉਹ ਲੈ ਲੈਣ। ਉਹ ਵੀ ਫਾਈਨੈਂਸ਼ਲੀ ਤੁਸੀਂ ਵਾਇਲੈਂਸ ਹੈ ਇੱਕ ਤਰ੍ਹਾਂ ਦੀ। ਜਾਂ ਤੁਹਾਡੀ ਜਿਹੜੀ ਜ਼ਰੂਰਤ ਦੀ ਚੀਜ਼ਾਂ ਹੈਗੀਆਂ, ਵੀਲ ਚੇਅਰ ਹੈਗੀ ਹੈ, ਕੇਨ ਹੈਗੀ ਹੈ, ਜਾਂ ਕੋਈ ਦਵਾਈਆਂ ਹੈਗੀਆਂ, ਤੁਹਾਡੇ ਤੇ ਪੈਸੇ ਨਾ ਖਰਚ ਕਰਨ। ਸਿਕੰਦ ਅਨੁਸਾਰ ਇੱਥੇ ਵੀ ਉਹ ਵੇਖਦੇ ਨੇ ਕਿ ਜੈਂਡਰ ਦੇ ਆਧਾਰ ਤੇ ਵਿਤਕਰਾ ਹੁੰਦਾ ਹੈ। ਤੇ ਸਾਡੀ ਜਾਂ ਜਿਹੜੀ ਵੀ ਰੇਸ਼ਲਾਈਜ਼ਡ ਕਮਿਊਨਿਟੀ ਹੈ, ਲੇਡੀਜ਼ ਦੀ ਵੈਲਿਊ ਜਿਹੜੀ ਬੰਦਿਆਂ ਤੋਂ ਘੱਟ ਮੰਨੀ ਜਾਂਦੀ ਹੈ। ਸੋ ਇੱਕ ਡਿਸੇਬਲ ਮੁੰਡੇ ਵਾਸਤੇ ਭਾਵੇਂ ਉਹ ਦਵਾਈਆਂ ਜਾਂ ਅਡੈਪਟਿਵ ਇਕਵਿਪਮੈਂਟ ਤੇ ਪੈਸੇ ਖਰਚ ਕਰ ਲੈਣਗੇ, ਪਰ ਉਹੀ ਚੀਜ਼ਾਂ ਡਿਸੇਬਲ ਵੂਮਨ ਵਾਸਤੇ ਨਹੀਂ ਹੁੰਦੀਆਂ ਤੇ ਉਹਦੇ ਐਜ਼ ਅ ਰਿਜ਼ਲਟ ਉਹ ਜ਼ਿਆਦਾ ਡਿਪੈਂਡੈਂਟ ਹੋ ਜਾਂਦੀਆਂ ਤੇ ਜ਼ਿਆਦਾ ਵਾਇਲੈਂਸ ਦਾ ਸ਼ਿਕਾਰ ਹੁੰਦੀਆਂ। ਰੋਜ਼ੀ ਦੀ ਸਥਿਤੀ ਵੱਲ ਮੁੜਦਿਆਂ ਉਸਦੀ ਜੱਦੋ-ਜਹਿਦ ਘਰੇਲੂ ਹਿੰਸਾ ਤੋਂ ਲੈ ਕੇ ਅਦਾਲਤੀ ਕਾਰਵਾਈ ਤੱਕ ਪਹੁੰਚ ਗਈ ਸੀ ਅਤੇ ਇੱਕ ਵਾਰ ਰੋਜ਼ੀ ਨੂੰ ਆਟਵਾ ਵਿੱਚ ਨੌਕਰੀ ਮਿਲ ਗਈ ਸੀ ਕਿਉਂਕਿ ਉਹ ਆਪਣੇ ਹਿੰਸਕ ਤੋਂ ਦੂਰ ਜਾ ਕੇ ਰਹਿਣਾ ਚਾਹੁੰਦੀ ਸੀ। ਪਰ ਉਸਦੀ ਡਿਸੇਬਿਲਿਟੀ ਨੂੰ ਇੱਥੇ ਵੀ ਉਸਦੇ ਖਿਲਾਫ ਇਸਤੇਮਾਲ ਕੀਤਾ ਗਿਆ।
my ex-husband went to his lawyer and they made a motion to try to prevent me from moving, try to prevent me from getting my job, using my disability against me one more time, saying that I'm too sick, I can't take care of my kids. My disability would prevent me from, living on my own in Ottawa. मीनू सिकंद अनुसार साउथ एशियन कम्यूनिटी विच डिसेबिलिटी वाले लोगों प्रति कुल वर्ताव नूं मुड़ विचारन दी जरूरत है। टीनेज ईयर्स बड़ी डिफिकल्ट होंदे हैं, बच्चों नूं अपनी बॉडी इमेज ते शर्म आंदी है, अपने स्टेटस ते, अपने कलर ते, ਉਹਦੇ ਅੱਗੇ ਜਦੋਂ ਡਿਸੇਬਿਲਿਟੀ ਵੀ ਲੱਗ ਜਾਂਦੀ, ਉਹ ਤੁਹਾਡੇ ਘਰ ਦੇ ਹੀ ਤੁਹਾਨੂੰ ਸਪੋਰਟ ਨਹੀਂ ਕਰਦੇ ਤੇ ਕਈ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ। ਜੇ ਘਰ 'ਚ ਉਹਨਾਂ ਕੋਲ 2 ਜਾਂ 3 ਬੱਚੇ ਆ, ਜਿਹੜਾ ਡਿਸੇਬਲ ਬੱਚਾ ਹੈ, ਖਾਸ ਕਰ ਕੁੜੀ, ਉਹਦੇ ਵਿਆਹ ਬਾਰੇ ਕੋਈ ਗੱਲ ਨਹੀਂ ਚੱਲਦੀ। ਸਿਕੰਦ ਅਨੁਸਾਰ ਜੇਕਰ ਘਰੇਲੂ ਹਿੰਸਾ ਦੇ ਮਾਮਲੇ ਵਿੱਚ ਸਾਊਥ ਏਸ਼ੀਅਨ ਕਮਿਊਨਿਟੀ ਵਿੱਚ ਕਈ ਤਰ੍ਹਾਂ ਦੇ ਸੰਵਾਦ ਹੋਣੇ ਬਾਕੀ ਨੇ, ਤਾਂ ਡਿਸੇਬਿਲਿਟੀ ਵਾਲੇ ਲੋਕਾਂ ਮੁਤਲਕ ਹੁੰਦੀ ਸਰੀਰਕ ਹਿੰਸਾ, ਭਾਵਨਾਤਮਕ ਹਿੰਸਾ, ਉਚਿਤ ਜਾਂ ਅਨੁਚਿਤ ਸ਼ਬਦਾਵਲੀ ਬਾਰੇ ਹਾਲੇ ਤਾਂ ਗੱਲ ਵੀ ਸ਼ੁਰੂ ਨਹੀਂ ਹੋਈ। ਮੇਰੀ ਡਿਸੇਬਿਲਿਟੀ ਤਕਰੀਬਨ 22 ਸਾਲ ਦੀ ਉਮਰ 'ਚ ਹੋਈ ਸੀਗੀ ਤੇ ਜਦੋਂ ਮੇਰਾ ਬੇਟਾ ਪੈਦਾ ਹੋਇਆ ਤੇ ਲੋਕਾਂ ਨੇ ਦੇਖਿਆ ਤੇ ਉਹਨਾਂ ਨੇ ਪਹਿਲੇ ਆਪਣੇ ਆਪ ਹੀ ਸਮਝ ਲਿਆ ਕਿ ਸ਼ਾਇਦ ਮੇਰੇ ਡਿਸੇਬਲ ਹੋਣ ਤੋਂ ਪਹਿਲੇ ਬੇਬੀ ਹੋਇਆ ਹੋਣਾ ਜਾਂ ਮੇਰੇ ਹਸਬੈਂਡ ਨੇ ਮੇਰੇ ਨਾਲ ਵਿਆਹ ਕੀਤਾ ਹੋਣਾ। तो माइक्रो अग्रेशन ਉਹ ਕਹਿੰਦੇ ਅੱਛਾ ਵਿਆਹ ਤੋਂ ਪਹਿਲੇ ਤੁਹਾਡੇ ਹਸਬੈਂਡ ਨੂੰ ਪਤਾ ਸੀ ਵੀ ਤੁਸੀਂ ਵੀਲ ਚੇਅਰ ਤੇ ਹੋ, ਤੇ ਜੇ ਮੈਂ ਕਹਿਣਾ ਹਾਂ, ਉਹ ਹੈਰਾਨ ਰਹਿ ਜਾਂਦੇ ਸੀ। ਐਕਸੈਸਿਬਿਲਿਟੀ ਫॉर ਆਲ ਸੰਸਥਾ ਦੇ ਅਧਿਐਨ ਅਨੁਸਾਰ ਆਪਣੀ ਨਿੱਜੀ ਸਾਂਭ ਸੰਭਾਲ ਲਈ ਦੂਸਰਿਆਂ ਤੇ ਨਿਰਭਰ ਹੋਣ ਕਾਰਨ ਡਿਸੇਬਲਡ ਲੋਕ ਬਹੁਤ ਵਾਰ ਚੰਗੀ ਅਤੇ ਮਾੜੀ ਛੋਹ ਵਿੱਚ ਫਰਕ ਨਹੀਂ ਕਰ ਪਾਉਂਦੇ। ਇਸ ਕਰਕੇ ਹਿੰਸਾ ਦਾ ਸ਼ਿਕਾਰ ਹੋਣ ਦੇ ਆਸਾਰ ਵੱਧ ਜਾਂਦੇ ਨੇ। ਆਪਣੀ ਘਰੇਲੂ ਹਿੰਸਾ ਦੀ ਸਥਿਤੀ ਨਾਲ ਨਜਿੱਠਣ ਤੋਂ ਬਾਅਦ ਰੋਜ਼ੀ ਨੇ ਕੁਝ ਅਜਿਹੀਆਂ ਸੰਸਥਾਵਾਂ ਨਾਲ ਕੰਮ ਕੀਤਾ ਜੋ ਕਿ ਡਿਸੇਬਲਡ ਲੋਕਾਂ ਦੀ ਮਦਦ ਕਰਦੀਆਂ ਸਨ। ਰੋਜ਼ੀ ਨੇ ਇੱਕ ਗੂੰਗੀ ਔਰਤ ਨਾਲ ਹੋਈ ਹਿੰਸਾ ਨਾਲ ਸੰਬੰਧਿਤ ਸਥਿਤੀ ਸਾਂਝੀ ਕੀਤੀ, ਜੋ ਆਪਣੀ ਭਾਸ਼ਾ ਵਿੱਚ ਆਪਣੇ ਨਾਲ ਹੋਈ ਘਟਨਾ ਸਾਂਝਾ ਕਰਨਾ ਚਾਹੁੰਦੀ ਸੀ। ਇਹ ਸੰਸਥਾ ਦੇ ਪ੍ਰਸ਼ਾਸਨ ਲਈ ਵੀ ਇੱਕ ਨਵਾਂ ਮੁੱਦਾ ਸੀ। Nobody believes it because everybody also treats people with disabilities like they're children. This would never happen to them, or nobody would ever want to have sex with them. And so when I phoned the government authorities and I phoned the police, we had to get her out of that group home. The police went in there, they did an investigation, and at the end of it all, the police came back to me and told me that because she has difficulties communicating, because of the severity of her disability, that it would not hold up in a courtroom. मीनू सिकंद अनुसार डिसेबिलिटी नाल जूझ रहे लोगों के परिवारां नूं होर ज़्यादा चेतना की जरूरत है ते ये भी लाजमी है कि अपने परिवारक मैंबर की देख रेख कर रहे केयर गिवर के वर्ताव नूं भी नेड़े तो वेखण ते किसी भी किस्म के खतरे नाल संबंधित इशारे नूं भी पहचानण। ਤੇ ਉਹਨਾਂ ਦਾ ਕਹਿਣਾ ਹੈ ਕਿ ਹਰ ਪੱਧਰ ਤੇ ਹੋਰ ਸੰਵਾਦ ਹੋਣੇ ਲਾਜ਼ਮੀ ਨੇ ਤੇ ਇਹ ਵੀ ਕਿ ਔਰਤਾਂ ਨਾਲ ਸੰਬੰਧਿਤ ਸੰਸਥਾਵਾਂ ਵਿੱਚ ਡਿਸੇਬਿਲਿਟੀ ਦਾ ਪਹਿਲੂ ਨਿਰਧਾਰਿਤ ਹੋਣਾ ਵੀ ਜ਼ਰੂਰੀ ਹੈ। ਆਮਨੀ ਨਿਊਜ਼ ਲਈ ਮੈਂ ਲਵੀਨ ਗਿੱਲ।